मैं कह सकदा कि ये जिहड़ियां चीज़ां ने किसे आम बंदे दे आम कलाकार दे वस दी गल नहीं, क्योंकि ये चीज़ां बनाउण दे लई निगाह बहुत लगती है, नाल दे नाल निगाह तो भी जिहड़ी आपां नाल नाल एक मेन चीज़ कह लिए टाइम बहुत लगता। गार्डन जा जड़ा बनाया फिर वो की बनाया कि बनाया सी भी मैं ये अपनी गड्डिया खड़ाया करूँगा जड़िया बनाइया ने। हाँ जी, वो जी जड़ा मेरा यूट्यूब चैनल आ जशनप्रीत सिंह आर्ट्स, अच्छा वो मैं वीडियो बना के पाँदा हूँ इन्हों दी, तो वह फिर इंट्रो वास्ते कुछ वधिया जिहा प्लेस नहीं सोचता सीगा, फिर मैं कहा जो गड्डी बना के तैयार करदा तो इतने खड़ा के वीडियो पाया करूँगा। ये जी यह चीज़ दूसरिया नॉर्मल का मैं बनाऊंदा ही सीगा, फिर मैं क्या भी ये हुण बहुत टाइम हो गया बनाउंदे नूं, कुछ नवा कर दे अट्रैक्टिव कर दे कुछ, फिर मैं इन्हां दीआं विंडोज़ ओपन हुंदीआं लाईआं विच सीटां लाईआं, तो इधर बैक साइड भी ओपन करती, इधर फ्रंट साइड च इंजन च डिटेलिंग करती। ट्रैक्टर जी इत्थों दे लंघदे हुंदे सीगे इह ਪਿੰਡਾਂ ਦੇ ਵਿੱਚ ਤਾਂ ਆਮ ਗੱਲ ਆ ਟਰੈਕਟਰ। ਹਾਂਜੀ ਹਾਂਜੀ, ਖੇਤਾਂ 'ਚ ਵੀ ਚੱਲਦੇ ਰਹਿੰਦੇ ਆ। ਅੱਛਾ ਜੀ, ਅਤੇ ਮੈਨੂੰ ਬੜਾ ਵਧੀਆ ਲੱਗਾ ਇਹ ਸਵਰਾਜ, ਅਤੇ ਫਿਰ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਗੱਡੀਆਂ ਤਾਂ ਮੈਂ ਬਣਾਉਂਦਾ ਸੀ, ਟਰੱਕ ਵੀ ਬਣਾਉਂਦਾ ਸੀ, ਟਰੈਕਟਰ ਨਹੀਂ ਬਣਾਉਂਦਾ ਸੀ। ਟਰੈਕਟਰ ਨਹੀਂ ਬਣਾਉਂਦੇ ਸੀ? ਨਹੀਂ ਜੀ, ਅਤੇ ਇਹ ਫਸਟ ਮਾਡਲ ਆ ਮੇਰਾ ਟਰੈਕਟਰ ਦਾ ਜਿਹੜਾ ਮੈਂ ਬਣਾਇਆ ਅੱਜ ਤੱਕ। ਜਦੋਂ ਸਾਡਾ ਕੋਈ ਬਲਬ ਲੱਗਾ ਲੱਗਾ ਫਿਊਜ ਹੋ ਗਿਆ, ਸਾਡਾ ਕੋਈ ਖਰਾਬ ਹੋ ਗਿਆ ਬਲਬ, ਉਹਨੂੰ ਅਸੀਂ ਸਿੱਟ ਦਿੰਦੇ ਹਾਂ ਵੀ ਇਹ ਹੁਣ ਗਿਆ ਵੇਸਟੇਜ ਆ। ਆਹ ਬਾਈ ਜੀ ਨੇ ਬਲਬ ਦੇ ਨਾਲ ਬਣਾਈ ਆ, ਜੇ ਮੈਂ ਸਹੀ ਹਾਂ ਵੀਰੇ ਬਲਬ ਹੀ ਆ। ਹਾਂਜੀ ਬਲਬ ਹੀ ਆ ਜੀ। ਹਾਂਜੀ, ਮੈਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ। ਮੈਂ ਇੱਕ ਦਿਨ ਬੈਠੇ ਬੈਠੇ ਨੇ ਸਰਚ ਕੀਤਾ ਮੋਬਾਈਲ 'ਤੇ ਵੀ ਇੰਡੀਆ ਦੇ ਵਿੱਚ ਸੁਪਰ ਕਾਰਸ ਕੰਪਨੀ ਕਿਹੜੀ, ਕਿਉਂਕਿ ਆਪਾਂ ਦੇਖਦੇ ਹਾਂ ਫੋਰਨ ਕੰਟਰੀ ਦੇ ਵਿੱਚ ਲੈਂਬਰਗਿਨੀ ਹੋ ਗਈ, ਫਰਾਰੀ ਹੋ ਗਈ, ਉਹ ਬਹੁਤ ਆ, ਪਰ ਇੰਡੀਆ ਦੇ ਵਿੱਚ ਨਹੀਂ ਕੋਈ ਕੰਪਨੀ ਮਿਲੀ। ਫਿਰ ਮੇਰਾ ਮਨ ਕੀਤਾ ਵੀ ਹਾਂ ਇੰਡੀਆ ਦੇ ਵਿੱਚ ਸੁਪਰ ਕਾਰ ਦੀ ਕੰਪਨੀ ਖੜੀ ਕਰਨੀ, ਉਹ ਆਪ ਬਣਾਉਣੀ ਹੈ। रहमत टीवी देख रहे तमाम स्रोतियां दा निघा स्वागत है, ते मैं हाँ थोड़े नाल गगन शर्मा। दोस्तों, अज मैं मोगे जिले दे एक पिंड दे विच एग्जीबिशन ते पहुंचिया। हुण तुसी सोचदे होंगे बैठा तां इह परिवार दे विच आ पतंदर बोली की जा रहा, एग्जीबिशन दा नाम लै रहा, एग्जीबिशन तुहानू दिखी भी नहीं होनी स्टार्टिंग दे विच। इत्थे मैं दस देना चाहुंना, मेरे मूहरे एक टेबल पिया और टेबल दे उत्ते इहो जिहियां चीज़ां पईआं ने, मैं कह सकदा कि ये जिहड़ियां चीज़ां ने किसे आम बंदे दे आम कलाकार दे वस दी गल नहीं, क्योंकि ये चीज़ां बनाउण दे लई निगाह बहुत लगती है, नाल दे नाल निगाह तो भी जिहड़ी आपां नाल नाल एक मेन चीज़ कह लईए टाइम बहुत लगता है। अज कल दे भज दौड़ दी जिंदगी दे विच जे असीं गल करिए तां टाइम इन्ना नहीं हैगा कि कोई बंदा इन्हां चीज़ां दे उत्ते अपना ध्यान दवे या होर इही जिहियां कोई चीज़ां दे उत्ते अपना ध्यान दवे। बस अज कल दे टाइम दे विच सिर्फ पैसा पैसा पैसे दी दौड़ लगी है, पैसा किवें कमाउणा उहदी दौड़ है। पर अज उह कहिंदे आ किसे चीज़ दा जे भूत सवार हो जाए तां उह चीज़ नूं फिर कोई रोक नहीं सकदा, सिर्फ खुदा तो सिवा। जे खुदा चाहवे उह चीज़ नूं पार भी ला सकदा वा मेहनत दे नाल नाल, ते उहनूं आर भी ला सकदा वा। हुण अज एक मैं 16 साल दे मुंडे जशन दी कहानी दसन जा रहा। जशन दी कहानी इस तरह वा, जिहड़ी चीज़ां तुसीं देखियां वा कैमरे दे विच, इह सारियां चीज़ां उस मुंडे ने बनाईयां ने। इत्थे वड्डी गल इह आ, छोटी उम्र दे विच इहो जी कलाकारी करना मैं कहना किसे भी वस दी गल नहीं हैगी, साडे अर्गे इहो जिहियां चीज़ां सोच नहीं सकदे। होर भी डूंघियां गल्लां इस वीडियो दे विच तुहानूं दसूंगा। पहला स्वागत करदा मैं जशन दे नाल, जशन दा पूरा परिवार मेरे नाल बैठा होया वा, गलबात करांगे, जशन दा भी स्वागत करदे आं, परिवार दा भी स्वागत करांगे, गलबात परिवार दे नाल भी करांगे ते जशन नाल तां करांगे ही करांगे। पहला तां जशन दा स्वागत करदे आं वीरे, बहुत बहुत स्वागत है रहमत टीवी ते। सब तों पहला सत श्री अकाल सारे नूं। सेहतां किवें, चढ़दी कला? हांजी चढ़दी कला जी। अच्छा जशन वीरे, पहलां तां अपनी उम्र दसो तां कि मैं झूठा ना पै जावां, होरों स्रोते मेरे कहण भी एवें झूठ बोली जांदा एंकर। मेरी उम्र 16 साल है। पक्की 16 साल ही है? फिर याद कर लो एक करी। नहीं 16 साल ही है। 16 साल ही है। हां जी। तो दोस्तों 16 साल ही उम्र है मुंडे दी। आ छोटियां छोटियां जिहड़ियां चीज़ां तुसी देख रहे हो इस मुंडे ने बनाईयां ने। पहला सवाल यही है जशन वीरे कि ये चीज़ां का शौक किवें पिया थानू, की है जा दिमाग दे विच ओह चीज़ दौड़ी, किहड़ा है जा किहड़े टाइम ते भूत सवार होया जिहड़ियां चीज़ां बनाउणियां शुरू करती?
ਇਹ ਜੀ ਮੇਰੇ ਪਹਿਲਾਂ ਮਦਰ ਸੀਗੇ ਉਹ ਸਿਲਾਈ ਕਢਾਈ ਦਾ ਕੰਮ ਕਰਦੇ ਸੀਗੇ ਤੇ ਮੈਂ ਉਹਨਾਂ ਦੇ ਕੋਲੇ ਬੈਠਿਆਂ ਨੇ ਦੇਖਦੇ ਰਹਿਣਾ ਫਿਰ ਮੈਂ ਪੈਨਸ ਕਾਪੀ ਚੱਕ ਕੇ ਆਪਦਾ ਬਣਾਉਣ ਲੱਗ ਜਾਣਾ ਡਰਾਇੰਗ ਕਰਨ ਲੱਗ ਜਾਣੀ ਫਿਰ ਉਹਦੇ ਨਾਲ ਪ੍ਰੈਕਟਿਸ ਕਰਨ ਨਾਲ ਡਰਾਇੰਗ 'ਚ ਬੜਾ ਨਿਖਾਰ ਆ ਗਿਆ ਬਹੁਤ ਵਧੀਆ ਡਰਾਇੰਗ ਬਣਨ ਲੱਗ ਗਈ ਤੇ ਫਿਰ ਉਸ ਕੰਪੀਟੀਸ਼ਨਸ ਵਿੱਚ ਵੀ ਜਾਣ ਲੱਗ ਗਿਆ ਸਕੂਲ ਵਾਲੇ ਵੀ ਸਪੋਰਟ ਕਰਨ ਲੱਗ ਗਏ ਫਿਰ ਇੱਕ ਦਿਨ ਮੈਂ ਟੀ ਵੀ 'ਤੇ ਮੂਵੀ ਚੱਲ ਰਹੀ ਸੀ ਆਇਰਨ ਮੈਨ ਹਾਂਜੀ ਉਹ ਦੇਖ ਲਈ ਉਹਦੇ 'ਚ ਆਇਰਨ ਮੈਨ ਜਿਹੜਾ ਹੁੰਦਾ ਉਹ ਆਪਣੇ ਲਈ ਸੂਟ ਬਣਾਉਂਦਾ ਲੋਹੇ ਦਾ ਆਇਰਨ ਦਾ ਤੇ ਮੈਂ ਉਹ ਸੂਟ ਤਾਂ ਬਣਿਆ ਨੀ ਹਾਂਜੀ ਚੀਜ਼ਾਂ ਬਣਾਈਏ ਹਾਂਜੀ ਫਿਰ ਮੈਂ ਗੱਡੀਆਂ ਸ਼ੌਂਕ ਸੀਗਾ ਖੇਡਣ ਦਾ ਸ਼ੌਂਕ ਸੀਗਾ ਹੁੰਦਾ ਸੀ ਉਦੋਂ ਤੇ ਇੰਨੇ ਰਿਸੋਰਸਿਸ ਨਹੀਂ ਹੁੰਦੇ ਸੀਗੇ ਫਿਰ ਮੈਂ ਗੱਡੀਆਂ ਹੀ ਬਣਾਉਣ ਲੱਗ ਗਿਆ ਫਿਰ ਮੈਂ ਉਹਦੇ ਨਾਲ ਖੇਡ ਲੈਣੀਆਂ ਤੋੜ ਦੇਣੀਆਂ ਫਿਰ ਇੰਨੀ ਉਹਨਾਂ ਦੀ ਵੈਲਿਊ ਇਹਨਾਂ ਦੀ ਨਹੀਂ ਸੀਗੀ ਉਦੋਂ ਵੀ ਖੇਡ ਕੇ ਤੋੜ ਦਿੰਦਾ ਸੀਗਾ ਸਿਰਫ ਖੇਡਣ ਵਾਸਤੇ ਬਣਾਉਂਦਾ ਸੀਗਾ ਫਿਰ ਜਦੋਂ ਸਕੂਲ ਵਾਲਿਆਂ ਨੇ ਪਤਾ ਲੱਗਾ ਉਹ ਕਹਿੰਦੇ ਵੀ ਇਹ ਚੀਜ਼ ਤੇਰੇ ਬਹੁਤ ਕੰਮ ਦੀ ਇਹਨਾਂ ਨੂੰ ਸੰਭਾਲ ਕੇ ਰੱਖ ਤੋੜਨਾ ਨਹੀਂ ਖੇਡਣਾ ਨਹੀਂ ਫਿਰ ਮੈਂ ਸੰਭਾਲ ਕੇ ਰੱਖਣ ਲੱਗ ਗਏ ਉਦੋਂ ਹਾਂਜੀ ਅੱਛਾ ਦੋਸਤੋ ਬੜੀ ਵੱਡੀ ਗੱਲ ਵੀਰ ਨੇ ਕਹੀ ਆ ਅੱਜ ਕੱਲ੍ਹ ਅਸੀਂ ਪਹਿਲਾਂ ਟਾਈਮ ਦੇ ਜਵਾਕਾਂ ਦੀ ਜੇ ਗੱਲ ਕਰ ਲਈਏ ਮੇਰੇ ਅਰਗੇ ਤੁਹਾਡੇ ਅਰਗੇ ਤਾਂ ਅਸੀਂ ਆਪਣੇ ਮਾਪਿਆਂ ਕੋਲ ਅਕਸਰ ਜ਼ਿੱਦ ਕਰਦੇ ਹੁੰਦੇ ਸੀ ਵੀ ਸਾਨੂੰ ਇੰਨਾ ਮਹਿੰਗਾ ਖਿਡਾਉਣਾ ਚਾਹੀਦਾ ਮਾਪਿਆਂ ਦੀ ਜੇਬ 'ਚ ਭਾਵੇਂ ਰੁਪਈਆ ਵੀ ਨਾ ਹੋਵੇ ਪਰ ਫਿਰ ਵੀ ਬਾਪ ਜਿਹੜਾ ਵਾ ਸ਼ਾਮ ਨੂੰ ਖਿਡਾਉਣਾ ਤੁਹਾਡੇ ਕੋਲ ਲੈ ਕੇ ਆਉਂਦਾ ਹੁੰਦਾ ਸੀਗਾ ਅਤੇ ਵੀਰ ਨੇ ਜਿਵੇਂ ਦੱਸਿਆ ਕਿ ਮੈਂ ਆਪ ਹੀ ਖਿਡੌਣੇ ਬਣਾਉਂਦਾ ਸੀ ਆਪ ਹੀ ਖੇਡਦਾ ਸੀ ਅਤੇ ਆਪ ਹੀ ਤੋੜ ਫੋੜ ਕੇ ਫਿਰ ਉਸ ਤੋਂ ਬਾਅਦ ਉਹ ਚੀਜ਼ ਬਣਾ ਦਿੰਦਾ ਸੀ ਅੱਛਾ ਵੀਰੇ ਕਿੰਨਾ ਟਾਈਮ ਹੋ ਗਿਆ ਇਹ ਚੀਜ਼ ਨੂੰ ਕਰਦੇ ਨੂੰ ਤੁਸੀਂ ਇਹ ਜੀ ਮੈਂ 2016 ਤੋਂ ਸਟਾਰਟ ਕੀਤੀ ਸੀ 2016 ਤੋਂ ਸਟਾਰਟ ਕੀਤੀ ਸੀਗੀ ਅੱਛਾ ਇਹਦੇ ਵਿੱਚ ਤੁਸੀਂ ਆਪ ਦੀ ਪਸੰਦ ਦੀ ਚੀਜ਼ ਚੱਕਣੀ ਆ ਅਤੇ ਆਪਣੇ ਉਹਦੇ ਬਾਰੇ ਜਾਣਕਾਰੀ ਦੇਣੀ ਵੀ ਕਿੰਨਾ ਉਹਨੂੰ ਟਾਈਮ ਲੱਗਿਆ ਕਿਹੜਾ ਉਹਦੇ 'ਤੇ ਪੇਪਰ ਯੂਜ਼ ਹੋਇਆ ਕਿਹੜੀ ਉਹਦੇ 'ਤੇ ਕਲਰਿੰਗ ਕਿੰਨਾ ਕੁ ਟਾਈਮ ਲੱਗਿਆ ਜਾਂ ਕਿੰਨੀ ਕੁ ਨਿਗਾਹ ਲੱਗੀ ਸਭ ਤੋਂ ਵੱਡੀ ਗੱਲ ਆ ਨਿਗਾਹ ਕਿੰਨੀ ਲੱਗੀ ਉਹਦੇ 'ਤੇ ਅਤੇ ਮਿਹਨਤ ਤਾਂ ਲੱਗੀ ਲੱਗੀ ਉਹ ਵੀ ਦੱਸਣੀ ਆ ਆਪਣੀ ਪਸੰਦ ਦੀ ਕੋਈ ਚੀਜ਼ ਦੱਸੋ ਮੇਰੀ ਪਸੰਦ ਹੈ ਜੀ ਇੱਕ ਤਾਂ ਆਹ ਚੀਜ਼ ਇੱਕ ਟਰੈਕਟਰ ਹਾਂਜੀ ਅੱਛਾ ਇਹਦੇ ਇਹਦੀ ਕੀ ਕਹਾਣੀ ਆ ਕਿਵੇਂ ਬਣਾਈ ਸੀ ਕਿੱਦਾਂ ਹੋਇਆ ਸੀ ਉਹ ਸਾਰਾ ਕੁਝ ਦੱਸੋ ਇਹਦਾ ਇਹ ਜੀ ਇਹੋ ਜਿਹੀਆਂ ਚੀਜ਼ ਦੂਸਰੀਆਂ ਨੋਰਮਲ ਦਾ ਮੈਂ ਬਣਾਉਂਦਾ ਹੀ ਸੀਗਾ ਠੀਕ ਹੈ ਫਿਰ ਮੈਂ ਕਿਹਾ ਵੀ ਇਹ ਹੁਣ ਬਹੁਤ ਟਾਈਮ ਹੋ ਗਿਆ ਬਣਾਉਂਦੇ ਨੂੰ ਕੁਛ ਨਵਾਂ ਕਰਦੇ ਅਟਰੈਕਟਿਵ ਕਰਦੇ ਹਾਂ ਕੁਛ ਫਿਰ ਮੈਂ ਇਹਨਾਂ ਦੀਆਂ ਵਿੰਡੋਜ਼ ਓਪਨ ਹੁੰਦੀਆਂ ਲਾਈਆਂ ਵਿੱਚ ਆ ਸੀਟਾਂ ਲਾਈਆਂ ਅੱਛਾ ਜੀ ਅਤੇ ਇੱਧਰ ਬੈਕ ਸਾਈਡ ਵੀ ਓਪਨ ਕਰਤੀ ਇੱਧਰ ਫਰੰਟ ਸਾਈਡ 'ਚ ਇੰਜਨ 'ਚ ਡਿਟੇਲਿੰਗ ਕਰਤੀ ਬਈ ਜੇ ਆਪਾਂ ਦੂਰੋਂ ਇਹਨੂੰ ਦੇਖੀਏ ਤਾਂ ਐਂ ਲੱਗਦਾ ਵੀ ਇਹਦੇ ਵਿੱਚ ਕੋਈ ਛੋਟੀ ਮੋਟੀ ਤਾਰਾਂ ਤੂਰਾਂ ਫਿੱਟ ਕੀਤੀਆਂ ਹੋਈਆਂ ਨੇ ਇਹੀ ਲੱਗਦਾ ਵਾ ਭੁਲੇਖਾ ਪੈਂਦਾ ਵਾ ਅੱਛਾ ਇਹਨੂੰ ਗੱਡੀ ਨੂੰ ਜੇ ਅਸੀਂ ਕਹੀਏ ਤਾਂ ਕਹੀਏ ਕੀ ਫਿਰ ਇਹਨੂੰ ਵੀ ਤੁਸੀਂ 3D ਮਾਡਲ ਕਹਿ ਸਕਦੇ 3D ਮਾਡਲ ਕਹਿ ਸਕਦੇ ਆ ਹਾਂਜੀ ਅੱਛਾ ਉਹ ਟਰੈਕਟਰ ਦੀ ਕੀ ਕਹਾਣੀ ਹੈ ਟਰੈਕਟਰ ਦੀ ਦੱਸੋ ਟਰੈਕਟਰ ਜੀ ਇੱਥੋਂ ਦੀ ਲੰਘਦੇ ਹੁੰਦੇ ਸੀਗੇ ਇਹ ਪਿੰਡਾਂ ਦੇ ਵਿੱਚ ਤਾਂ ਆਮ ਗੱਲ ਆ ਟਰੈਕਟਰ ਹਾਂਜੀ ਹਾਂਜੀ ਖੇਤਾਂ 'ਚ ਵੀ ਚੱਲਦੇ ਰਹਿੰਦੇ ਆ ਅੱਛਾ ਜੀ ਅਤੇ ਮੈਨੂੰ ਬੜਾ ਵਧੀਆ ਲੱਗਾ ਇਹ ਸਵਰਾਜ ਅਤੇ ਫਿਰ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਗੱਡੀਆਂ ਤਾਂ ਮੈਂ ਬਣਾਉਂਦਾ ਸੀ ਟਰੱਕ ਵੀ ਬਣਾਉਂਦਾ ਸੀ ਟਰੈਕਟਰ ਨਹੀਂ ਬਣਾਉਂਦਾ ਸੀ ਟਰੈਕਟਰ ਨਹੀਂ ਬਣਾਉਂਦੇ ਸੀ ਨਹੀਂ ਜੀ ਅਤੇ ਇਹ ਫਸਟ ਮਾਡਲ ਆ ਮੇਰਾ ਟਰੈਕਟਰ ਦਾ ਜਿਹੜਾ ਮੈਂ ਬਣਾਇਆ ਅੱਜ ਤੱਕ ਅੱਛਾ ਦੋਸਤੋ ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦਾ ਬਈ ਇੱਕ ਤਾਂ ਆਰਟ ਹੋ ਗਈ ਗੱਡੀਆਂ ਦੀ ਆਰਟ ਅਸੀਂ ਬਖੂਬੀ ਦੇਖ ਲਈ ਬਾਈ ਦੀ ਬਾਈ ਜੀ ਨੇ ਬਣਾਇਆ ਹੋਇਆ ਸਾਰਾ ਚੀਜ਼ ਬਣੀ ਆ ਸਾਰੀ ਤੁਹਾਡੇ ਮੂਹਰੇ ਆ ਲੁਕੋ ਕੁਛ ਨਹੀਂ ਹੈਗਾ ਵਿਜ਼ੂਅਲ ਵੀ ਨਾਲ ਚੱਲਦੇ ਨੇ ਹੁਣ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਮੇਰੇ ਹੋਰ ਨੇੜੇ ਆਉਣ ਅਤੇ ਆਹ ਜਿਹੜੇ ਟਰੈਕਟਰ ਹੈ ਨਾ ਇਹ ਟਰੈਕਟਰ ਤਾਂ ਹੈ ਹੀ ਆ ਇਹਦੇ ਟਾਇਰ ਜ਼ਰੂਰ ਦਿਖਾਉਣ ਐਂ ਲੱਗਦਾ ਵੀ ਜਿਹੜੀ ਆਪਾਂ ਨਿੱਕੀ ਨਿੱਕੀ ਜਿਹੀ ਗੱਡੀਆਂ ਬਚਪਨ ਦੇ ਵਿੱਚ ਖੇਡਦੇ ਹੁੰਦੇ ਸੀ ਵੀ ਉਹਦੇ ਟਾਇਰ ਜਿਹੜੇ ਨੇ ਕੱਢ ਕੇ ਇਹਦੇ 'ਤੇ ਫਿੱਟ ਕੀਤੇ ਹੋਏ ਨੇ ਪਰ ਨਹੀਂ ਇਹ ਜਿਹੜੇ ਨੇ ਬਾਈ ਹੋਣਾ ਨੇ ਪੇਪਰ ਯੂਜ਼ ਕੀਤਾ ਹੈ ਪੇਪਰ ਯੂਜ਼ ਕੀਤਾ ਹੈ ਵੀਰੇ ਅੱਛਾ ਵੀਰੇ ਮੈਨੂੰ ਇਹ ਦੱਸੋ ਵੀ ਇਹਦੇ 'ਤੇ ਪੇਪਰ ਕਿਹੜਾ ਯੂਜ਼ ਕਰਦੇ ਹੋ ਫਿਰ ਤੁਸੀਂ ਇਹ 'ਤੇ ਜੀ ਵਾਟਰ ਕਲਰ ਸ਼ੀਟ ਜਿਹੜੀ ਆਉਂਦੀ ਹੁੰਦੀ ਪੇਂਟਿੰਗਸ ਬਣਾਉਣ ਵਾਸਤੇ ਡਰਾਇੰਗ ਆਪਾਂ ਕਰਦੇ ਹੁੰਦੇ ਉਹ ਸ਼ੀਟਾਂ ਹਾਂਜੀ ਉਹ ਅੱਛਾ ਇੱਥੇ ਇੱਕ ਹੋਰ ਚੀਜ਼ ਦਿਖਾਉਣਾ ਆ ਲਓ ਅਕਸਰ ਘਰਾਂ ਦੇ ਵਿੱਚ ਕੀ ਹੁੰਦਾ ਜਦੋਂ ਸਾਡਾ ਕੋਈ ਬਲਬ ਲੱਗਾ ਫਿਊਜ ਹੋ ਗਿਆ ਸਾਡਾ ਕੋਈ ਖਰਾਬ ਹੋ ਗਿਆ ਬਲਬ ਉਹਨੂੰ ਅਸੀਂ ਸਿੱਟ ਦਿੰਦੇ ਹਾਂ ਬਈ ਇਹ ਹੁਣ ਗਿਆ ਵੇਸਟੇਜ ਆ ਆਹ ਬਾਈ ਜੀ ਨੇ ਬਲਬ ਦੇ ਨਾਲ ਬਣਾਈ ਆ ਜੇ ਮੈਂ ਸਹੀ ਹਾਂ ਵੀਰੇ ਬਲਬ ਹੀ ਆ ਹਾਂਜੀ ਬਲਬ ਹੀ ਆ ਜੀ ਹਾਂਜੀ ਅੱਛਾ ਫਿਰ ਇਹ ਕਿਵੇਂ ਧਿਆਨ ਆ ਗਿਆ ਸੀ ਬਈ ਇਹ ਬਲਬ ਸਿੱਟਣਾ ਨਹੀਂ ਇਹਦੇ ਹੱਥ ਪੈਰ ਲਾ ਲੂ ਕੇ ਇਹਨੂੰ ਆ ਪੰਛੀ ਜਿਹਾ ਬਣਾ ਦੇਣਾ ਇਹ ਜੀ ਮੇਰੇ ਰੂਮ ਦਾ ਹੀ ਸੀਗਾ ਵੀ ਬਲਬ ਫਿਊਜ਼ ਹੋ ਗਿਆ ਅੱਛਾ ਅਤੇ ਫਿਰ ਮੈਂ ਸੋਚਿਆ ਵੀ ਇਹਨੂੰ ਸਿੱਟਣਾ ਨਹੀਂ ਕਿਉਂਕਿ ਜੇ ਮੈਂ ਸਿੱਟਦਾ ਸੀ ਤਾਂ ਡੈਡੀ ਹੱਥ ਨਹੀਂ ਲਾਉਂਦੇ ਹੁੰਦੇ ਕਹਿੰਦੇ ਕੱਚ ਵੱਜੂਗਾ ਤੇਰੇ ਫਿਰ ਮੈਂ ਕਿਹਾ ਵੀ ਚਲੋ ਇਹਨੂੰ ਆਪਣੇ ਸਮਾਨ 'ਚ ਹੀ ਰੱਖ ਲੈਂਦੇ ਫਿਰ ਪਿਆਰ ਆ ਫਿਰ ਇੱਕ ਦਿਨ ਮੈਂ ਪੈਂਗਵੀਨ ਦੇਖਿਆ ਅਤੇ ਫਿਰ ਮੈਂ ਕਿਹਾ ਚਲੋ ਪੈਂਗਵੀਨ ਬਣਾ ਦਿੰਦੇ ਬਲਬ ਦਾ ਬਣ ਸਕਦਾ
अच्छा लीमोजीन भी मेरे हिसाब के नी बनाई आ गड्डी आ लीमोजीन ही है ना। अच्छा चलो ये तो तुम देखी होनी। अच्छा मैनू ये दसो भी ये किनिया चीज़ा ने जिड़िया तुम अखी देखिया फिर उन्होंने अपने दिमाग के बनाई वो तस्वीर फिर ये चीज़ बनाई तो किनिया चीज़ा यह जी ने जिड़ी तुम बिना सोचे समझे बनाई ने बिना सोच जिड़िया जी अखी देखिया वो तो आ। अच्छा जी एक का ट्रैक्टर हो गया बनाया फिर की बनाया कि बनाया मैं अपनी गड्डिया खड़ाया करूंगा जिहड़ियां बनाईयां ने। हाँ जी जी जिहड़ा मेरा यूट्यूब चैनल आ जशनप्रीत सिंह आर्ट्स ओहदे ते मैं वीडियो बना के पाउंदा हुंदा इन्हां दीआं ते ओह फिर इंट्रो वास्ते कुछ वधिया जिहा प्लेस नहीं सोचदा सीगा फिर मैं कहा जदों गड्डी बना के तैयार करदा ते इत्थे खड़ा के वीडियो पाया करूंगा इहदे ते खड़ा के वीडियो पाया करूंगा। हाँ जी अच्छा फिर मैनू ये दसो ए सारिया चीज़ों के पिछे गालां कि पईआं ने दसना भी सच सच ही आ। ठीक है गालां जी छोटे होंदे नूं तां बहुत पैंदियां होंदियां सीगियां घरदिआं ने खिच खिच के बाहर कढ़ना कहना किधर दिमाग लाई जांदा एवें अजकल मापिया का यही सब तो बड़ा यही चीज़ है ना मापे चाहते ने भी साडा बच्चा पढ़िया लिखिया वधिया कोई अफसर लग जाए है ना ये चीज़ों वाल घट ध्यान देंगे ने गालां तो पईआं हो मैनू पता सी मैं तो जान के पुछा तुहानूं ठीक गालां तो पईआं होणियां पक्की गल है। अच्छा हुण मैनू ये दसो बई कहिंदे ने कि तुसीं नेरे दे विच चीज़ां ये बनाईआं ने एक बल्ब लगा हुंदा सीगा मीटर जी जे मैं गल करा साल पहला इस घर दे विच आया मीटर है ना नेरे दे विच बनाया बई इन्ना मैं तो ये सोच के हैरान हाँ बई एक तो भूत सवार हो गया बई इन्ना कड़ा भूत सवार हो गया बई नेरे दे विच ही तुसीं लग गए ये जी पहला तो वैसे ही बना दें बैठा रहा हूँ सी बनाई जानी तो फिर एक दिन ब्रदर ट्रैक्टर लैके गए थे इन्होंने ट्रैक्टर से लाने वास्ते लाइट लिया LED लाइट जी होंगी है वो एड्डी छोटी छोटी तो मैनू लगा भी ये मेरी फ्लैश लाइट के तौर पर नीड पूरी कर सकती क्योंकि मोबाइल की फ्लैश लाइट मोबाइल भी है नहीं इन्ना नॉर्मल जी सी तो फिर मैं वो जी लाइट सी उन्होंने ट्रैक्टर की बैटरी ना कनैक्ट करके तो एक वधिया जे लाइट क्रिएट कर ली सी ओदे च ही लगे रहे हैं। हाँ जी हाँ जी ये कलाकारी एक बंद कमरे की कलाकारी आ दोस्तों जिहड़ी अज असी शायद थोड़े मूहरे लैके आए हाँ एक बंद कमरे चो एक रोशनी दिती है इस चीज़ नूं वीरे दी कलाकारी नूं एक रोशनी देने की कोशिश की आ कि ता कि साढ़े देखने वाले स्रोते ऐसा कोई शख्स इस वीर नाल कॉन्टैक्ट कर लवे जो कि वड्डी वड्डी अज वीर ने कहा कि मेरा सुपना बहुत वड्डा वा सुपना मैं दसदा वीर दा मैं कहना ये जिहड़ी छोटी छोटी गड्डियां तुसीं देख रहे हो ना इत्थे तक नहीं सीमित रहने वाली बाई दा सुपना बहुत वड्डा उहदे बारे भी पुछदे आ। अच्छा वीरे सुपना असल दे विच की आ कि बस इत्थे तक ही रहना चाहुंदे हो? नहीं मैं इस चीज़ नूं अगे लैके जाना चाहुंदा मैं एक दिन बैठे बैठे ने सर्च किया मोबाइल से भी इंडिया के सुपर कार्स कंपनी कि क्योंकि आप देखते हैं फॉरन कंट्री के लैम्बरगिनी होगी फरारी होगी वो बहुत आ पर इंडिया के नहीं कोई कंपनी मिली फिर मेरा मन किया भी हाँ इंडिया के सुपर कार की कंपनी खड़ी करनी वो आप बनानी है। मेरे सल्यूट आ थोनू सल्यूट आ एड्डी वड्डी सोच रखी आ अक्सर छोटे छोटे घर की जे मैं गल दसा अक्सर छोटे छोटे घर वाले सुपने तो देखते ने जरूर देखते ने वीरे ने भी देखा होया वा सुपना असी भी देखा तुसी भी देखोगे या देखते दे, है गए हो पर वो सुपने जड़े ने सच किन्ने को हुंदे ने वो अपने आप नूं पता हुंदा सी मेहनत कई बारी बहुत करते हैं पर कहिंदे आ ना कई बारी कुदरत वल्लों इहो जिहा कोई करिश्मा होना हुंदा बाकी आ या कोई ऐसा बंदा साडी बात पुछण नूं रह जांदा जिहदे करके असी नहीं कुछ कर पाते पर असी शुक्र मनाउने आ खुदा दा भी कि अज वीर नाल साडा संपर्क होया शायद साडे ही जरिए वीरा मैं चाहूँगा कि पूरे देश विदेशों च हिट हो जाए फेमस हो जाए वीरे दे मॉडल मैं कहना ऐसे ऐसे मॉडल वीरा तैयार करे दुनिया दे विच देखने वाली दुनिया भी दीवानी हो जाए वीरे दी। अच्छा वीरे आ एक बाइक मैं हाथ च फड़िया इहदी मैनू कहानी दसो क्योंकि असी जदों ऑफ टू कैमरा करते सी गल कहिंदे इहदी भी कहानी डूंगी आ बाइक की इहदी भी सोच जिहड़ी आ फ्यूचर की है। हाँ जी इहदी फ्यूचर जी बेस्ड है जी ये। अच्छा जी ये फिर किमें तैयार किया किमें सोच बनी भी आह वाला बाइक तैयार करिए ये जी जिमें आप देखते नॉर्मल बुलेट होर तो KTM वगैरह चलते हैं फिर मैं सोचा भी कुछ अट्रैक्टिव किया जाए जिसे देख के लोग अट्रैक्ट होने भी हाँ ये चीज़ भी न्यू हैगी अच्छा जे मैं थोनू पूछा यदा नाम की रखिए आने वाले समय के जो अभी फ्यूचर की भी गल कर लिए भी इस बाइक का नाम की होना चाहिए
ਕਿਹੜੇ ਨਾਮ ਦੇ ਨਾਲ ਇਹਦੀ ਲਾਂਚਿੰਗ ਹੋਣੀ ਚਾਹੀਦੀ ਆ ਮਾਰਕੀਟ ਦੇ ਵਿੱਚ? ਹਜੇ ਤਾਂ ਜੀ ਕੋਈ ਨਾਮ ਮੈਂ ਕਹਿੰਦਾ ਮੈਂ ਸੋਚਿਆ ਨਹੀਂ। ਅੱਛਾ ਨਹੀਂ ਸੋਚਿਆ? ਹਾਂਜੀ ਮੈਂ ਕਹਿੰਦਾ ਮਾਸੂਮੀਅਤ ਬੜੀ ਝਲਕਦੀ ਆ ਵੀਰ ਦੇ ਚਿਹਰੇ ਤੋਂ। ਅੱਜ ਕੱਲ੍ਹ ਚੁਸਤ ਚਲਾਕੀਆਂ ਇੰਨੀਆਂ ਨੇ ਵੀ ਨਾਲ ਦੇ ਰਹਿੰਦੇ ਰਹਿੰਦੇ ਤੁਹਾਡੇ ਤੁਹਾਡੀਆਂ ਜੜ੍ਹਾਂ ਵੱਢ ਦਿੰਦੇ ਨੇ। ਪਰ ਸਭ ਤੋਂ ਮੇਨ ਗੱਲ ਆ, ਮੈਂ ਪਹਿਲਾਂ ਕਰਨੀ ਸੀ ਕਰ, ਮੈਂ ਥੋੜ੍ਹੀ ਜਿਹੀ ਅਖੀਰ 'ਚ ਰਿਹਾ ਵਾਂ ਜਾਂ ਵਿਚਰ ਕਰ ਰਿਹਾ ਵਾਂ। ਵੀਰ ਦੇ ਚਿਹਰੇ ਤੋਂ ਮਾਸੂਮੀਅਤ ਬੜੀ ਝਲਕਦੀ ਆ ਜਿਹੜੀ ਸਾਨੂੰ ਬੜੀ ਖੁਸ਼ੀ ਹੋਈ ਦੇਖ ਕੇ ਵੀਰ ਨੂੰ। ਅੱਛਾ ਬਾਪੂ ਜੀ ਮੇਰੇ ਨਾਲ ਮੌਜੂਦ ਨੇ, ਕਹਿੰਦੇ ਨੇ ਜਦੋਂ ਅਸੀਂ ਕੋਈ ਕੰਮ ਕਰਦੇ ਹਾਂ ਮਾਪਿਆਂ ਦਾ ਸਾਥ ਹੋਣਾ ਬੜਾ ਜ਼ਰੂਰੀ ਹੈ, ਬਿਨਾਂ ਮਾਪਿਆਂ ਦੇ ਸਾਥ ਤੋਂ ਜਵਾਕ ਅੱਗੇ ਨਹੀਂ ਵੱਧ ਸਕਦਾ, ਜਵਾਕ ਭਾਵੇਂ ਮਾੜਾ ਭਾਵੇਂ ਚੰਗਾ ਮਾਪਿਆਂ ਨੂੰ ਉਹਦਾ ਸਾਥ ਦੇਣਾ ਹੀ ਪੈਂਦਾ। ਅੱਛਾ ਬਾਪੂ ਜੀ ਫਿਰ ਕਿੰਨਾ ਕੁ ਸਾਥ ਦਿੱਤਾ ਮੁੰਡੇ ਦਾ ਇਹ ਕੰਮ ਦੇ ਵਿੱਚ ਉਹ ਦੱਸੋ। ਇਹ ਤਾਂ ਜੀ ਅਸੀਂ ਡੱਕਦੇ ਸੀਗੇ, ਡੱਕਦੇ ਹਾਂ ਵੀ ਨਾ ਇਹ ਕੰਮ ਕਰ। ਫਿਰ ਜਦੋਂ ਹੌਲੀ ਹੌਲੀ ਚੱਲ ਪਿਆ ਫਿਰ ਇਹ ਵੀ ਤੂੰ ਆਪਦਾ ਵੇਖ ਲਓ ਕਰਨਾ ਦਾ ਭਰਾਵਾ ਕਰ ਲਾ, ਇਹਦਾ ਸਿਰ ਬੜਾ ਪੀੜ ਲੱਗ ਗਿਆ ਸੀ ਕਰਨਾ, ਇਸ ਗੱਲੋਂ ਡੱਕਦੇ ਸੀ। ਹਾਂ ਨਿਗਾਹ ਘੱਟ ਗਈ ਸੀ। ਫਿਰ ਅਸੀਂ ਕਿਹਾ ਤੂੰ ਆਰਾਮ ਕਰ ਲਾ, ਆਰਾਮ ਕਰਕੇ ਤੂੰ ਬਾਅਦ ਦੇ ਵਿੱਚ ਤੂੰ ਮਹੀਨਾ ਦੋ ਮਹੀਨੇ ਗੈਪ ਪਾ ਲਾ। ਇਹਨੇ ਫਿਰ ਦੋ ਕੁ ਮਹੀਨੇ ਐਨਕ ਲੱਗੀ ਰਹੀ, 6 ਮਹੀਨੇ ਫਿਰ ਐਨਕ ਲਾ ਕੇ 2 ਮਹੀਨੇ ਬੰਦ ਕਰਕੇ ਫਿਰ ਲੱਗ ਗਿਆ ਚਲਾਉਣ, ਇਹ ਫਿਰ ਲੱਗ ਗਿਆ ਚਲਾਉਣ। ਹਾਂਜੀ ਫਿਰ ਜੋ ਲੱਗ ਗਿਆ ਚਲਾਉਣ, ਅਸੀਂ ਕਿਹਾ ਵੀ ਇਹਨੇ ਫਿਰ ਵੀਰ ਕੇ ਬੈਠੇ ਰਹੇ, ਮੈਂ ਕਿਹਾ ਚੱਲ ਹੁਣ ਲਾਈਟ ਆ ਗਈ ਤੇਰੀ ਮਰਜ਼ੀ ਹੁਣ ਕਰੀ ਜਾ ਭਰਾਵਾ। ਫਿਰ ਇਹਨੇ ਸਾਡੇ ਨਾਲ ਕੰਮ ਵੀ ਕਰਾਉਣਾ ਸਾਰਾ, ਝੜ ਝੁੜ ਵੀ ਪੋਚਾ ਵੀ ਲਾਉਣਾ ਗੁੜੀਆਂ ਨਾਲ, ਮੰਮੀ ਦੀ ਨਾ ਹਾਂਜੀ ਮੰਮੀ ਦੀ ਬਿਮਾਰ ਰਹਿੰਦੀ ਸੀ, ਸਾਰਾ ਉਹ ਕਰਨਾ ਇਹਨੇ ਤਿੰਨਾਂ ਚੌਂਕ ਉਹਨਾਂ ਝਾੜੂ ਲਾ ਕੇ ਜੋੜੀ ਜੁੜੀ ਸਾਰਾ ਲਾ ਕੇ ਫਿਰ ਇਹਨੇ ਕਰਨ ਲੱਗ ਜਾਣਾ। ਫਿਰ ਸਕੂਲ ਵੀ ਜਾਣ ਟਾਈਮ 'ਤੇ ਤਿਆਰ ਹੋ ਕੇ, ਫਿਰ ਜਦੋਂ ਤਿਆਰ ਹੋ ਗਿਆ ਫਿਰ ਅਸੀਂ ਕਿਹਾ ਚੱਲ ਹੁਣ ਤੁਹਾਡਾ ਭਰਾਵਾ ਕਰ ਲਾ। ਫਿਰ ਇਹਨੇ ਸਾਰਾ ਸਮਾਨ ਜਿਹੜਾ ਤਿਆਰ ਕੀਤਾ ਇਹਨੇ 5-6 ਮਹੀਨੇ ਦੇ ਵਿੱਚ ਵਿੱਚ ਇਹਨੇ। ਅੱਛਾ ਹੁਣ ਅੱਜ ਦੇ ਦਿਨ ਦੀ ਮੈਨੂੰ ਖੁਸ਼ੀ ਦੱਸੋ ਕਿੰਨੀ ਹੈ ਜਦੋਂ ਮੀਡੀਆ ਵਾਲੇ ਘਰ ਆਏ ਨੇ ਜਵਾਕ ਦੇ ਕੋਲ? ਅੱਜ ਤਾਂ ਜੀ ਬਹੁਤ ਖੁਸ਼ੀ ਹੋ ਗਈ, ਬਹੁਤ ਤੁਹਾਨੂੰ ਵੇਖ ਕੇ ਤੁਹਾਡੇ ਦਰਸ਼ਨ ਕਰਕੇ ਵੀ ਬਹੁਤ ਖੁਸ਼ੀ ਹੋ ਗਈ ਸਾਨੂੰ। ਵੀਡੀਓ ਤੋਂ ਬਾਅਦ ਦੀਆਂ ਗੱਲਾਂ, ਹਾਂਜੀ ਵੀ ਚਲੋ ਸਾਡੇ ਆਲ ਨੂੰ ਵੀ ਪਰਮਾਤਮਾ ਦਾ ਮੂੰਹ ਹੋਇਆ ਵਾ, ਅਤੇ ਆਹ ਤਾਂ ਹੁਣ ਜਦੋਂ ਆਪਾਂ ਪਰਮਾਤਮਾ ਦੇ ਕੋਲ ਜਾਈਏ ਦੁੱਖ ਸੁੱਖ ਤਾਂ ਉਦੋਂ ਹੀ ਆਪਾਂ ਕਰਨਾ, ਪਹਿਲਾਂ ਤਾਂ ਪਰਮਾਤਮਾ ਨੂੰ ਮੂੰਹ ਹੋਵੇ ਫਿਰ ਹੀ ਹੁੰਦੀ ਹੈ। ਹਾਂਜੀ ਗਾ ਇਹਨਾਂ ਦੀ ਸੀ ਰੁਚੀ ਸੀ, ਮੈਂ ਵੀ ਇਸ ਤਰ੍ਹਾਂ ਘਾਂ ਚੱਲਾਂ ਇਸ ਲੀਹ ਦੇ ਉੱਤੇ ਚਲਾ ਕੇ, ਮੈਂ ਆਪਦਾ ਸੱਜਣ ਮਿੱਤਰਾਂ ਨੂੰ ਵੀ ਚੀਜ਼ਾਂ ਨੇ ਵੰਡੀਆਂ ਸਾਰਿਆਂ ਨੂੰ, ਰਿਸ਼ਤੇਦਾਰ ਵੀ ਲੈ ਜਾਂਦੇ ਤੋੜ ਵੀ ਦਿੰਦੇ, ਫਿਰ ਇਸਨੂੰ ਘੂਰਨਾ ਵੀ ਨਾ ਤੂੰ ਤੋੜ ਜਾ ਬਣਾਉਣਾ ਤੂੰ ਤੋੜ ਕੇ ਲੈ ਜਾਂਦੇ ਆ। ਫਿਰ ਇਹ ਕਹਿੰਦਾ ਨਹੀਂ ਕੋਈ ਨਹੀਂ ਟੁੱਟ ਗਈ ਤਾਂ ਡੈਡੀ ਮੈਨੂੰ ਹੋਰ ਕਾਗਜ਼ ਲਿਆ ਦੇ ਆਪਾਂ ਹੋਰ ਬਣਾ ਲਾਂਗੇ। ਫਿਰ ਇਹਨੇ ਕਈ ਵਾਰਾਂ ਸਾਨੂੰ ਸ਼ਾਮ ਨੂੰ ਵੀ ਕਾਗਜ਼ ਲਿਆ ਕੇ ਦੇਣਾ ਪੈਂਦਾ ਰਾਤ ਨੂੰ। ਹਾਂਜੀ ਹਾਂਜੀ ਧੱਕਾ, ਹਾਂਜੀ ਧੱਕਾ ਚੱਲਦਾ। ਬਿਲਕੁਲ ਬਿਲਕੁਲ ਦੋਸਤੋ, ਹਮੇਸ਼ਾ ਬਾਪੂ 'ਤੇ ਧੱਕਾ ਚੱਲਦਾ ਹੁੰਦਾ ਆਪਣੇ ਜਵਾਕ ਦਾ, ਹੋਰ ਕਿਸੇ 'ਤੇ ਅਸੀਂ ਚਲਾ ਵੀ ਨਹੀਂ ਸਕਦੇ ਹੈਗੇ ਕਿਉਂਕਿ ਇੰਨੀ ਸਾਡੇ 'ਚ ਹਿੰਮਤ ਵੀ ਨਹੀਂ ਹੁੰਦੀ ਵੀ ਅਸੀਂ ਕਿਸੇ ਬਗਾਨੇ 'ਤੇ ਧੱਕਾ ਚਲਾ ਦਈਏ ਆਪਣਾ। ਅੱਛਾ ਬਾਪੂ ਜੀ ਇੱਕ ਤਾਂ ਜਵਾਕ ਸੁਪਨਾ ਦੇਖਦਾ ਵੀ ਮੈਂ ਇੰਜੀਨੀਅਰ ਬਣਨਾ ਜਾਂ ਮੈਂ ਕੋਈ ਕਲਾਕਾਰ ਬਣਨਾ ਹੈ ਨਾ ਜਾਂ ਕੋਈ ਮੈਂ ਹੋਰ ਅਫਸਰ ਬਣਨਾ, ਇੱਕ ਮਾਪੇ ਸੁਪਨਾ ਦੇਖਦੇ ਹੁੰਦੇ ਨੇ ਆਪਣੇ ਬੱਚੇ ਦਾ, ਤੁਸੀਂ ਕੀ ਸੁਪਨਾ ਦੇਖਦੇ ਹੋ ਜਸ਼ਨ ਦਾ? ਅਸੀਂ ਤਾਂ ਜੀ ਸੁਪਨਾ ਜੇ ਇਸ ਬਾਰੇ ਕੋਈ ਸੋਚਿਆ ਨਹੀਂ ਕੀ ਦੇਖਣਾ। ਹਾਂ ਇਹ ਤਾਂ ਸਾਡਾ ਦਿਮਾਗ ਇੱਥੇ ਆ ਵੀ ਕੀ ਕਰੀ ਜਾਂਦਾ, ਵੀ ਵੀਡੀਓ ਸੋਸ਼ਨ ਵਾਲੇ ਵੀ ਆ ਗਏ ਗਾਂਹ, ਪਤਾ ਨਹੀਂ ਕੀ ਹੋਣਾ ਪਰਮਾਤਮਾ ਨੂੰ ਪਤਾ, ਹਜੇ ਸਾਡੇ ਚਿੱਤ 'ਚ ਕੋਈ ਉਹੋ ਜਿਹੀ ਗੱਲ ਹੀ ਹੈ ਨਹੀਂ ਵੀ ਕੀ ਬਣਨਾ ਕੀ ਨਹੀਂ ਬਣਨਾ ਗਾ। ਹਾਂਜੀ ਐਵੇਂ ਤੁਹਾਨੂੰ ਅਸੀਂ ਛੱਡੀਏ ਜੀ, ਅਸੀਂ ਆਹ ਬਣਨਾ ਚਾਹੁੰਦੇ ਹਾਂ ਆਹ ਬਣਨਾ ਚਾਹੁੰਦੇ ਹਾਂ, ਇਹ ਤਾਂ ਜੀ ਪਰਮਾਤਮਾ ਦੇ ਵੱਸ ਹੁੰਦੀ ਹੈ ਜਾਂ ਭੈਣ ਭਰਾਵਾਂ ਦੇ ਵੱਸ ਹੁੰਦੀ, ਜੋ ਬਣਾਉਣਾ ਸੰਗਤ ਬਣਾ ਸਕਦੀ ਆ, ਸੰਤ ਵੀ ਬਣਾ ਸਕਦੀ, ਸੰਗਤ ਚੋਰ ਵੀ ਬਣਾ ਸਕਦੀ ਹੈ, ਸੰਗਤ ਰਾਜੇ ਵੀ ਬਣਾ ਦਿੰਦੀ ਆ, ਸੰਗਤ ਭੇਖ ਮੰਗਣ ਵੀ ਲਾ ਦਿੰਦੀ ਹੈ। ਹਾਂਜੀ ਅੱਛਾ ਹੁਣ ਇੱਥੇ ਮੈਂ ਆਪਣੀ ਕੁਰਸੀ ਤੋਂ ਉੱਠੂੰਗਾ, ਮੇਰੇ ਨਾਲ ਪਰਿਵਾਰ ਦੇ ਮੈਂਬਰ ਹੋਰ ਨੇ, ਵੀਰ ਦਾ ਵੱਡਾ ਵੀਰ ਮੌਜੂਦ ਆ ਮੇਰੇ ਨਾਲ। ਕਹਿੰਦੇ ਨੇ ਵੱਡੇ ਭਰਾ ਦਾ ਸਹਾਰਾ ਜਿਹੜਾ ਹੁੰਦਾ ਵਾ ਨਾ ਉਹ ਖੰਭਿਆਂ ਵਰਗਾ ਹੁੰਦਾ ਵਾ, ਬਈ ਇੱਕ ਦੇ ਨਾਲ ਇੱਕ ਜੇ ਲੱਗ ਜੇ ਛੋਟਾ ਡਿੱਗ ਵੀ ਜਾਂਦਾ ਤਾਂ ਉਹਨੂੰ ਸਾਂਭਦਾ ਵੱਡਾ। ਅਤੇ ਵੀਰ ਨੂੰ ਪੁੱਛਾਂਗੇ ਵੀ ਛੋਟੇ ਵੀਰ ਦੇ ਬਾਰੇ ਖਿਆਲ ਕੀ ਨੇ ਜਾਂ ਵੀਰ ਦੇ ਕੀ ਸੁਪਨਾ ਸੀ ਵੀ ਮੇਰਾ ਛੋਟਾ ਭਰਾ ਇਹ ਚੀਜ਼ ਬਣੇ? ਅੱਛਾ ਵੀਰੇ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ। ਸਤਿ ਸ਼੍ਰੀ ਅਕਾਲ। ਨਾਮ ਕੀ ਆਪਣਾ? ਮੇਰਾ ਸਤਨਾਮ ਸਿੰਘ ਹੈ ਜੀ। ਅੱਛਾ ਮੈਂ ਸੁਪਨੇ ਦੀ ਗੱਲ ਕੀਤੀ ਆ ਬਾਪੂ ਜੀ ਨਾਲ ਵੀ ਕੀਤੀ ਆ, ਬਾਪੂ ਜੀ ਕਹਿੰਦੇ ਆ ਮੈਂ ਤਾਂ ਹਲੇ ਕੁਛ ਨਹੀਂ ਇੱਦਾਂ ਹੈ ਨਾ, ਅਸੀਂ ਤਾਂ ਕਨਫਿਊਜ਼ ਹਾਂ ਕਰੀ ਹੀ ਜਾਂਦਾ ਜਵਾਕ ਸਾਡਾ ਹਲੇ, ਤੁਸੀਂ ਕੀ ਦੇਖਦੇ ਹੋ ਛੋਟੇ ਭਰਾ ਦਾ ਸੁਪਨਾ, ਕਿੱਥੇ ਦੇਖਦੇ ਹੋ ਜਾਂ ਕੋਈ ਅਫਸਰ ਬਣਨਾ ਚਾਹੇ ਜਾਂ ਕੁਛ ਬਣਨਾ ਚਾਹੇ ਕੀ ਕਹਿਣਾ ਚਾਹੂੰ? ਮੈਂ ਤਾਂ ਐਵੇਂ ਕਹਾਂ ਵੀ ਮੈਂ ਤੈਨੂੰ ਬਹੁਤ ਵਾਰ ਕਿਹਾ ਵੀ ਦੇਖ ਲਾ ਤੂੰ ਸਟੱਡੀ ਕਰ ਲਾ ਵੀ ਕੋਈ ਗਾਂਹ ਸ਼ਾਇਦ ਕੋਈ ਨੌਕਰੀ ਨਿਕਲ ਆਵੇ ਵੀ ਚਲੋ। ਇਹ ਕਹਿੰਦਾ ਵੀ ਮੈਨੂੰ ਇਹ ਬਹੁਤ ਵਧੀਆ ਵੀ ਮੈਂ ਆਪਦਾ ਕਲਾ ਮੇਰੀ ਹੈ ਨਾ, ਅਤੇ ਮੈਂ ਕਿਹਾ ਵੀ ਚਲੋ ਠੀਕ ਆ ਵੀ ਮੇਰੀ ਸਪੋਰਟ ਆ ਤੈਨੂੰ ਵੀ ਠੀਕ ਆ ਤੂੰ ਬਣਾ ਜਿਵੇਂ ਰੁਚੀ ਤੇਰੀ ਤੂੰ ਕਰ। ਅਤੇ ਮੈਂ ਬਹੁਤ ਮਾਣ ਮਹਿਸੂਸ ਕਰਦਾ ਵੀ ਮੇਰਾ ਬ੍ਰਦਰ ਇਸ ਚੀਜ਼ ਦੇ ਮੁਕਾਮ ਆ, ਸਾਡੇ ਸੁਪਨੇ 'ਚ ਵੀ ਨਹੀਂ ਸੀਗਾ ਵੀ ਇਵੇਂ ਕਰ ਸਕਾਂਗੇ ਅਸੀਂ ਵੀ ਇਹ ਕਰੂਗਾ ਵੀ ਕੋਈ ਹੈ ਵੀ ਨਹੀਂ ਸਾਡੇ ਨਾ ਡੈਡੀ ਨਾ ਦਾਦਾ ਨਾ ਕੋਈ ਵੀ ਸਾਡੇ ਨਹੀਂ ਜੀ ਵੀ ਇਹੋ ਜਿਹੀ ਚੀਜ਼ ਕੋਈ ਬਣਾ ਸਕਦੇ ਆ। ਮੈਨੂੰ ਲੱਗਦਾ ਇਹ ਚੀਜ਼ ਜੇ ਛੋਟਾ ਭਰਾ ਤੁਹਾਡਾ ਕਰਦਾ ਰਿਹਾ ਇਹੋ ਜਿਹੀ ਚੀਜ਼ਾਂ ਲਿਆਉਂਦਾ ਰਿਹਾ, ਕਿਉਂਕਿ ਮੈਂ ਜੇ ਜਿੱਥੇ ਤੱਕ ਮੈਂ ਦੇਖ ਰਿਹਾ ਇਹਨਾਂ ਚੀਜ਼ਾਂ ਨੂੰ ਮੇਰੇ ਹਿਸਾਬ ਦੇ ਨਾਲ ਤਾਂ ਇਹੋ ਜਿਹੀਆਂ ਮੈਂ ਦੇਖੀਆਂ ਨਹੀਂ ਹੁਣ ਤੱਕ ਨਹੀਂ ਦੇਖੀਆਂ,
ਦੇਖੀਆਂ ਵੀ ਹੋਣਗੀਆਂ ਪਰ ਇਹੋ ਜਿਹੀਆਂ ਨਹੀਂ ਦੇਖੀਆਂ ਹੋਣਗੀਆਂ ਜਿਹੜੀਆਂ ਬਾਈ ਨੇ ਬਣਾਈਆਂ। ਤੁਸੀਂ ਦੇਖਦੇ ਹੋ ਵੀ ਇਸ ਦੇ ਵਿੱਚ ਛੋਟਾ ਭਰਾ ਮੇਰਾ ਦੇਸ਼ਾਂ ਵਿਦੇਸ਼ਾਂ ਦੇ ਤਾਂ ਨਾਮ ਚਮਕੂਗਾ ਇਹ ਚੀਜ਼ਾਂ ਕਰਕੇ, ਕਿਉਂਕਿ ਵੀਰ ਨੇ ਸੁਪਨਾ ਕਹਿੰਦਾ ਮੈਂ ਕੰਪਨੀ ਖੋਲ੍ਹਣੀ ਆ ਇੰਡੀਆ ਦੇ। ਹਾਂਜੀ, ਮੈਂ ਬਹੁਤ ਮਾਣ ਮਹਿਸੂਸ ਕਰਦਾ ਵੀ ਇਹਦੀ ਕੰਪਨੀ ਹੋਵੇ ਵੀ ਨਾ ਬਣੇ, ਹੈ ਨਾ। ਇਹਨੇ ਵਿਚਾਰਾ ਇੰਨਾ ਮਤਲਬ ਹਨੇਰੇ ਦੇ ਵਿੱਚ ਬਹਿ ਬਹਿ ਕੇ ਇਹ ਚੀਜ਼ਾਂ ਨੂੰ ਕਵਰ ਕੀਤਾ, ਬਣਾਈਆਂ ਵਾ ਅਤੇ ਪੇਸ਼ ਕਰੇ, ਵੀ ਇਹਦੇ ਚੜ੍ਹਦੀ ਕਲਾ ਹੋਵੇ, ਮੈਂ ਬਹੁਤ ਇਹਦੇ ਨਾਲ ਸਪੋਰਟ ਹਾਂ। ਅਤੇ ਬਾਕੀ ਵੀ ਜਿਵੇਂ ਇਹਦੇ ਸੈਰ ਦੁਖਦਾ ਰਹਿੰਦਾ ਸੀਗਾ ਵਿਚਾਰੇ ਨੇ, ਫਿਰ ਵੀ ਉਵੇਂ ਹੀ ਬਣਾਉਣੀਆਂ, ਦਵਾਈ ਦਵੂਈ ਚੱਲਣੀ, ਡੈਡੀ ਨੇ ਕਹਿਣਾ ਵੀ ਤੂੰ ਰਹਿਣ ਦੇ ਸੈਰ ਦੁਖਦਾ, ਵੀ ਇੱਕ ਕੰਮ ਕਰ ਜਾਂ ਪੜ੍ਹਤੇ ਜਾਂ ਇੱਧਰ ਹੀ ਲੱਗ ਜਾ। ਅਤੇ ਪਰ ਨਹੀਂ, ਇਹਨੇ ਕਿਹਾ ਵੀ ਮੈਂ ਨਹੀਂ, ਵੀ ਉਹੀ ਨਹੀਂ ਛੱਡਣਾ ਗਾ, ਵੀ ਪੜ੍ਹਾਈ ਦੇ ਨਾਲ ਨਾਲ ਇਹ ਜ਼ਰੂਰ ਕਾਮਯਾਬ ਹੋਣਾ ਵਾ, ਵੀ ਇਹ ਜ਼ਰੂਰ ਮੈਂ ਬਣਾਉਣੀ ਆ। ਚਲੋ, ਇੱਧਰ ਮਾਸੜ ਜੀ ਬੈਠੇ ਨੇ। ਮਾਸੜ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਕੀ ਆ ਤੁਹਾਡਾ ਨਾਮ? ਜਗਤਾਰ ਸਿੰਘ ਹੈ ਜੀ। ਮਾਸੜ ਜੀ, ਵੀਰਾਂ ਮੈਨੂੰ ਦੱਸਦਾ ਸੀਗਾ ਵੀ ਮੈਂ ਮਾਸੜ ਦੇ ਫੋਨ ਤੋਂ ਬਣਾਉਂਦਾ ਸੀ। ਮਾਸੜ ਜੀ ਹਫ਼ਤਾ ਆਉਂਦੇ, ਫਿਰ ਮਹੀਨਾ ਮਹੀਨਾ ਨਹੀਂ ਆਉਂਦੇ ਜੀ ਘਰੇ ਸਾਡੇ। ਹਾਂਜੀ, ਅਸੀਂ ਇਹਦੇ ਕਹਿਣ 'ਤੇ ਆਸ਼ਾ ਦਿਨ ਰੁਕ ਜਾਂਦੇ ਹਾਂ ਜੀ। ਇਹਨੇ ਕਹਿੰਦਾ ਮਾਸੜ ਜੀ ਆਹ ਮੋਬਾਈਲ ਮੈਨੂੰ ਚਾਹੀਦਾ, ਅਤੇ ਅਸੀਂ ਵੀਡੀਓ ਇਹ ਬਹੁਤ ਐਡ ਕਰਦਾ ਜੀ, ਇਹਨੇ ਦੱਸਦਾ ਵੀਹ ਵੀਡੀਓ ਇੱਕ ਵਾਰੀ ਐਡ ਕਰਕੇ ਰੱਖ ਲੈਣੀਆਂ, ਰੋਜ਼ ਇੱਕ ਪਾ ਦਿੰਦਾ ਸੀਗਾ। ਜਦੋਂ ਅਸੀਂ ਆਉਣ 8 ਦਿਨਾਂ ਦੇ ਵਿੱਚ ਘੱਟੋ ਘੱਟ 10-12 ਵੀਡੀਓ ਕਰ ਲੈਂਦਾ ਸੀਗਾ। ਅਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਆ ਅੱਜ ਮੀਡੀਆ ਘਰੇ ਪਹੁੰਚੀ ਆ, ਜਵਾਕ ਦੇ ਕੋਲ ਫੈਮਿਲੀ ਦੇ ਵਿੱਚ ਅੱਜ ਮੀਡੀਆ ਵਾਲੇ ਬੈਠੇ ਨੇ, ਗੱਲਬਾਤ ਕਰਦੇ ਪਏ ਨੇ, ਹੈ ਨਾ। ਕਹਿੰਦੇ ਨੇ ਰਿਸ਼ਤੇਦਾਰੀਆਂ ਪਹਿਲਾਂ ਪਾਸਾ ਵੱਟਦੀਆਂ ਨੇ, ਮਜਬੂਰੀਆਂ ਜਦੋਂ ਸਿਰ 'ਤੇ ਹੋਣ, ਦੁੱਖ ਜਦੋਂ ਸਿਰ 'ਤੇ ਹੋਣ, ਅਤੇ ਮੈਂ ਦੇਖਦਾ ਤੁਸੀਂ ਅੱਜ ਵਿੱਚ ਹੀ ਬੈਠੇ ਹੋ। ਇੱਦੋਂ ਕੁਝ ਚਿਰ ਪਹਿਲਾਂ ਜਦੋਂ ਅਸੀਂ ਇਹਨਾਂ ਦੇ ਨਾਲ ਮਿਲਾਪ ਹੋਇਆ ਸੀ ਨਾ, ਅਸੀਂ ਬਾਬੇ ਦੇ ਰੂਪ ਵਿੱਚ ਮਿਲੇ ਸੀ। ਅੱਜ ਇਹ ਬੱਚੇ ਦਾ ਸਾਨੂੰ ਇੰਨਾ ਪਿਆਰ ਮਿਲਿਆ ਕਿ ਅੱਜ ਅਸੀਂ ਇਹਨਾਂ ਦੇ ਮਾਸਰ ਬਣ ਕੇ ਬੈਠੇ ਹਾਂ ਇਸ ਘਰ ਦੇ ਵਿੱਚ। ਬਹੁਤ ਬਹੁਤ ਧੰਨਵਾਦ ਸਾਰੇ ਪਰਿਵਾਰ ਦਾ। ਜਾਂਦੇ ਜਾਂਦੇ ਜਸ਼ਨ ਵੀਰੇ ਕੋਲ ਫਿਰ ਜਾਊਂਗਾ, ਫਿਰ ਐਂਡਿੰਗ ਕਰੂੰਗਾ। ਇੱਕ ਚੀਜ਼ ਹੋਰ ਦਿਖਾਣੀ ਰਹਿ ਗਈ ਹੈ, ਜੇ ਨਾ ਦਿਖਾਈ ਮੈਨੂੰ ਆਪ ਨੂੰ ਮਨ ਦੇ ਵਿੱਚ ਰਹਿ ਜਾਣਾ ਕਿਉਂ ਨਹੀਂ ਦਿਖਾਈ। ਅੱਛਾ ਵੀਰੇ, ਇਹ ਜਿਹੜੀ ਮੈਂ ਆਹ ਖੁੱਲ੍ਹੀ ਆ ਹੁਣ ਕਿਤਾਬ ਜੀ ਮੈਂ ਕਹਾਂ ਇਹਨੂੰ, ਜਿਹੜੀ ਬਣਾਈ ਆ ਫਾਈਲ ਜੀ ਵੀਰੇ ਨੇ, ਇਹਦੇ ਵਿੱਚ ਬੜੀ ਕਲਾਕਾਰੀ ਵੀਰ ਨੇ ਕੀਤੀ ਆ। ਉਹ ਚੀਜ਼ ਤਾਂ ਵੀਰਾ ਕਰਦਾ ਹੀ ਆ, ਨਾਲ ਨਾਲ ਮੈਂ ਕਹਿੰਦਾ ਇੱਕ ਜੇ ਆਪਾਂ ਪੇਂਟਿੰਗਸ ਦੀ ਗੱਲ ਕਰ ਲਈਏ, ਉਹ ਵੀ ਬੜੀ ਬਖੂਬੀ ਦੇ ਨਾਲ ਵੀਰ ਨੇ ਪੇਂਟ ਕੀਤੀ ਹੋਈ ਆ। ਅੱਛਾ ਵੀਰੇ, ਇਹਦਾ ਕੀ ਕਾਰਨ ਬਣਿਆ, ਇਹ ਕਦੋਂ ਕਰਨ ਲੱਗੇ, ਉਹਦਾ ਥੋੜ੍ਹਾ ਜਿਹਾ ਦੱਸ ਦਿਉ। ਇਹ ਵੀਰ ਜੀ ਮੈਂ ਛੋਟੇ ਹੁੰਦੇ ਹੀ ਬਣਾਉਂਦਾ ਹੁੰਦਾ ਸੀਗਾ, ਜਿਵੇਂ ਤੁਹਾਨੂੰ ਦੱਸਿਆ ਵੀ ਮਦਰ ਤੋਂ ਦੇਖ ਕੇ ਬਣਾ ਲੈਣੀ। ਫਿਰ ਕੰਪੀਟੀਸ਼ਨ ਵਿੱਚ ਜਾਣ ਲੱਗ ਗਏ ਸਕੂਲ ਦੇ 'ਚ, ਉੱਥੇ ਕੰਪੀਟੀਸ਼ਨ ਜਿੱਤਣ ਲੱਗ ਗਿਆ, ਫਸਟ ਸੈਕਿੰਡ ਪੁਜੀਸ਼ਨ ਆਉਣ ਲੱਗ ਗਈ। ਫਿਰ ਇੱਧਰ ਵੀ ਡਰਾਇੰਗ 'ਚ ਮੈਂ ਬਣਾਉਂਦਾ ਰਿਹਾ, ਫਿਰ ਡਰਾਇੰਗ ਤੋਂ ਬਾਅਦ ਹੀ ਮੈਂ ਉਹ ਚੀਜ਼ਾਂ ਬਣਾਉਣ ਲੱਗਿਆ, ਪਹਿਲਾਂ ਡਰਾਇੰਗ ਹੀ ਸ਼ੁਰੂ ਕੀਤੀ ਸੀ। ਡਰਾਇੰਗ ਸ਼ੁਰੂ ਕੀਤੀ ਸੀ, ਫਿਰ ਇਹਦੇ 'ਤੇ ਆਏ। ਹਾਂਜੀ, ਵਾਹ ਜੀ ਵਾਹ। ਅੱਛਾ ਵੀਰੇ, ਜਾਂਦੇ ਜਾਂਦੇ ਇੱਕ ਤਾਂ ਆਪਣਾ ਨੰਬਰ ਬੋਲ ਦਿਉ, ਨਾਲ ਯੂਟਿਊਬ ਚੈਨਲ ਦੇ ਬਾਰੇ ਕੀ ਕਹਿਣਾ ਚਾਹੋਗੇ ਆਪਣੇ, ਉਹ ਦੱਸ ਦਿਉ। ਨੰਬਰ ਹੈਗਾ ਜੀ ਮੇਰਾ 98554-6042, ਅਤੇ ਯੂਟਿਊਬ ਚੈਨਲ ਹੈਗਾ ਮੇਰਾ ਜਸ਼ਨਪ੍ਰੀਤ ਸਿੰਘ ਆਰਟਸ। ਉਹਨਾਂ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਅਤੇ ਸ਼ੇਅਰ ਕਰਨਾ। ਅਤੇ ਜਿਵੇਂ ਤੁਸੀਂ ਕਿਹਾ ਵੀ ਗਰੋਥ ਘੱਟ ਹੋਈ ਯੂਟਿਊਬ ਚੈਨਲ ਦੀ, 2 ਸਾਲ ਹੋ ਗਿਆ ਤੀਜਾ ਚੱਲਦਾ ਹੁਣ, ਅਤੇ ਹਜੇ ਇੰਨੇ ਸਬਸਕ੍ਰਾਈਬਰ ਨਹੀਂ ਹੈਗੇ ਜਿੰਨੇ ਹੋਣੇ ਚਾਹੀਦੇ ਸੀਗੇ। ਉਹਦਾ ਕਾਰਨ ਇਹ ਸੀਗਾ ਕਿ ਵੀਡੀਓ ਮੋਬਾਈਲ ਨਹੀਂ ਹੁੰਦਾ ਸੀਗਾ, ਅਤੇ ਵੀਡੀਓ ਅਪਲੋਡ ਕਰਨ 'ਚ ਗੈਪ ਪੈ ਜਾਂਦਾ ਸੀਗਾ, ਜਿਹਦੇ ਨਾਲ ਜੇ ਕਿਸੇ ਨੇ ਸਬਸਕ੍ਰਾਈਬ ਵੀ ਕੀਤਾ ਸੀ ਤਾਂ ਉਹਨੇ ਦੇਖਣਾ ਵੀ ਯਾਰ ਚੈਨਲ ਤਾਂ ਬੰਦ ਪਿਆ ਨਾ, ਜਿਵੇਂ ਆਪਾਂ ਕਹਿੰਦੇ ਹਾਂ ਵੀ ਉਹਨੇ ਅਨਸਬਸਕ੍ਰਾਈਬ ਵੀ ਕਰ ਜਾਣਾ, ਘਟੇ ਵੀ ਅਤੇ ਵਧੇ ਵੀ। ਅਤੇ ਫਿਰ ਬਸ ਇਹੀ ਗੱਲ ਆ ਕਿ ਮੋਬਾਈਲ ਕਰਕੇ ਨਹੀਂ ਹੋ ਪਾਇਆ। ਹਾਂਜੀ, ਅੱਛਾ ਇੱਕ ਵਾਰੀ ਨੰਬਰ ਇੱਕ ਵਾਰੀ ਹੋਰ ਬੋਲੋ ਨੰਬਰ ਆਪਣਾ। ਨੰਬਰ ਜੀ 98554-6042। ਅੱਛਾ ਹੁਣ ਆਹ ਫੋਨ ਵੀਰੇ ਦੇ ਕੋਲ ਪਿਆ, ਆਹ ਵੀਰ ਦਾ ਫੋਨ ਆ। ਛੋਟੇ ਛੋਟੇ ਘਰਾਂ ਦੇ ਵੱਡੇ ਵੱਡੇ ਸੁਪਨੇ, ਛੋਟੇ ਛੋਟੇ ਘਰਾਂ ਦੇ ਛੋਟੇ ਛੋਟੇ ਜਵਾਕਾਂ ਦੇ, ਵੱਡੇ ਵੱਡੇ ਜਵਾਕਾਂ ਦੇ ਵੱਡੇ ਵੱਡੇ ਸੁਪਨੇ। ਮੈਂ ਕਹਿੰਦਾ ਜੇ ਮਾੜੀ ਮੋਟੀ ਵੀ ਵੀਡੀਓ ਦੇਖਣ ਵਾਲੇ ਦੇ ਵਿੱਚ ਜ਼ਮੀਰ ਹੈਗੀ ਆ, ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ, ਕਿਉਂਕਿ ਇੱਕ ਚੰਗੀ ਚੀਜ਼ ਕੋਸ਼ਿਸ਼ ਕੀਤੀ ਆਪਣੇ ਸਰੋਤਿਆਂ ਦੇ ਸਾਹਮਣੇ ਲਿਆਉਣ ਦੀ, ਤਾਂ ਜੋ ਇਹ ਮੇਰਾ ਵੀਰ ਵੱਡੇ ਲੈਵਲ 'ਤੇ ਖੇਡੇ, ਛੋਟੇ ਨਹੀਂ ਵੱਡੇ ਲੈਵਲ 'ਤੇ ਖੇਡੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਵੀਰ ਦਾ ਨਾਮ ਹੋਵੇ, ਕੱਲ੍ਹ ਨੂੰ ਸਾਨੂੰ ਵੀ ਮਾਣ ਮਹਿਸੂਸ ਹੋਵੇ ਬਈ ਅਸੀਂ ਇਸ ਵੀਰ ਦੇ ਘਰ ਗਏ ਸੀ, ਇਸ ਵੀਰ ਦੇ ਪਰਿਵਾਰ ਨਾਲ ਮਿਲੇ ਸੀ, ਇਸ ਵੀਰ ਦੀ ਇੰਟਰਵਿਊ ਕੀਤੀ ਸੀ, ਅਤੇ ਅੱਜ ਆ ਵੀਰ ਇਸ ਮੁਕਾਮ 'ਤੇ ਪਹੁੰਚਿਆ ਹੋਇਆ। ਨਾਲ ਦੇ ਨਾਲ ਜਾਂਦੇ ਜਾਂਦੇ ਅਖੀਰ ਦੇ ਵਿੱਚ ਇੱਕ ਹੋਰ ਗੱਲ, ਸਾਡੇ ਟੀਮ ਮੈਂਬਰ ਦੇ ਵਿੱਚੋਂ ਇਹ ਪਰਿਵਾਰ ਲੱਭਿਆ ਗਿਆ, ਸਾਡੇ ਟੀਮ ਮੈਂਬਰ ਦੇ ਇੱਕ ਬੰਦੇ ਨੇ ਪਰਿਵਾਰ ਲੱਭਿਆ, ਨਾਮ ਤਾਂ ਨਹੀਂ ਲਊਂਗਾ, ਪਰ ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ ਬਈ ਇਸ ਪਰਿਵਾਰ ਦੇ ਕੋਲ ਅੱਜ ਅਸੀਂ ਉਹਦੇ ਕਰਕੇ ਪਹੁੰਚੇ ਹਾਂ, ਤਾਂ ਜੋ ਇਸ ਪਰਿਵਾਰ ਦੇ ਕੋਲ ਬੈਠੇ, ਬੜਾ ਖੁਸ਼ਨੁਮਾ ਜਿਹਾ ਪਰਿਵਾਰ ਆ। ਕਹਿੰਦੇ ਹਾਂ ਬਈ ਇੱਕ ਪਰਿਵਾਰ ਬੜੀ ਵੱਡੀ ਚੀਜ਼ ਆ, ਜੇ ਬੰਦੇ ਦੇ ਨਾਲ ਪਰਿਵਾਰ ਹੋਵੇ ਨਾ
ਬੰਦਾ ਵੱਡੀ ਵੱਡੀ ਮੁਸੀਬਤਾਂ ਦੇ ਨਾਲ ਲੜਦਾ ਵਾ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਆ ਸ਼ੇਅਰ ਜ਼ਰੂਰ ਕਰੋਗੇ ਤੁਸੀਂ। ਮੈਂ ਪਹਿਲਾਂ ਵੀ ਕਹੀ ਆ, ਜੇ ਮਾੜੀ ਮੋਟੀ ਵੀ ਜ਼ਮੀਰ ਕਿਸੇ ਦੇ ਅੰਦਰ ਵੀਡੀਓ ਦੇਖਣ ਵਾਲੇ 'ਚ ਹੈਗੀ ਆ ਤਾਂ ਸ਼ੇਅਰ ਜ਼ਰੂਰ ਕਰੋਗੇ, ਅਤੇ ਵੀਰ ਨੂੰ ਮੈਂ ਕਹਿੰਦਾ ਦੇਸ਼ਾਂ ਵਿਦੇਸ਼ਾਂ ਤੱਕ ਜ਼ਰੂਰ ਪਹੁੰਚਾਉਂਗੇ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਉਦੋਂ ਤੱਕ ਹੱਸਦੇ ਰਹੋ, ਵੱਸਦੇ ਰਹੋ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।